ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤਰਨਜੀਤ ਕੌਰ ਘੁੰਮਣ ਹਾਜ਼ਰ ਹਾਂ ਜੀ ਲੈ ਕੇ ਤੁਹਾਡਾ ਆਪਣਾ ਪ੍ਰੋਗਰਾਮ ਇਮੀਗ੍ਰੇਸ਼ਨ ਮੈਟਰਸ, ਜਿਹਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕੈਨੇਡੀਅਨ ਇਮੀਗ੍ਰੇਸ਼ਨ ਸੰਬੰਧੀ। ਬਹੁਤ ਮੁਸ਼ਕਿਲ ਨਾਲ ਕੈਨੇਡਾ ਦਾ ਵੀਜ਼ਾ ਲੱਗਦਾ ਹੈ। ਜਿਹਦੇ ਵਿੱਚ ਜਦੋਂ ਅਸੀਂ ਕੈਨੇਡਾ ਵਿੱਚ ਆਉਂਦੇ ਹਾਂ, ਆਪਣੀ ਸਟੱਡੀ ਪੂਰੀ ਕਰਦੇ ਹਾਂ, ਅਸੀਂ ਵਰਕ ਪਰਮਿਟ ਦੇ ਉੱਤੇ ਆਪਣਾ ਕੰਮਕਾਰ ਕਰਦੇ ਹਾਂ, ਪਰ ਇਸ ਦੇ ਬਾਵਜੂਦ ਕਈ ਵਾਰ ਪੀਆਰ ਦੇ ਰਾਸਤੇ ਵਿੱਚ ਕਾਫੀ ਜ਼ਿਆਦਾ ਮੁਸ਼ਕਿਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਇਸ ਦੇ ਬਾਰੇ ਵਿੱਚ ਅਸੀਂ ਜਾਣਕਾਰੀ ਦੇਵਾਂਗੇ। ਪੀਆਰ ਲਗਾਉਣ ਵੇਲੇ ਕਿਹੜੀਆਂ ਗਲਤੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਨਾਰਮਲੀ ਕਰ ਬੈਠਦੇ ਹਾਂ, ਜਿਹਦੇ ਕਰਕੇ ਸਾਡੀ ਪੀਆਰ ਰੱਦ ਹੋਣ ਤੱਕ ਦੀ ਨੌਬਤ ਆ ਸਕਦੀ ਆ ਜਾਂ ਪੀਆਰ ਤੱਕ ਅਸੀਂ ਪਹੁੰਚ ਵੀ ਨਹੀਂ ਪਾਉਂਦੇ। ਸੋ ਅਜਿਹੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਬਾਰੇ ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਇੱਥੇ ਸਟੂਡੈਂਟ ਵਿਜ਼ਟਰ ਵਰਕ ਪਰਮਿਟ ਕਿਸੇ ਵੀ ਤੁਸੀਂ ਸਟੇਟਸ ਦੇ ਉੱਤੇ ਹੈਗੇ ਹੋ, ਸਾਡੇ ਲਾਈਵ ਪ੍ਰੋਗਰਾਮ ਵਿੱਚ ਅੱਜ ਅਸੀਂ ਕਾਲਸ ਤਾਂ ਨਹੀਂ ਲੈ ਸਕਾਂਗੇ, ਪਰ ਨੀਚੇ ਨੰਬਰ ਚੱਲ ਰਿਹਾ ਵਾ, ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਸਵਾਲ ਜਿਹੜੇ ਆ ਜ਼ਰੂਰ ਪੁੱਛ ਸਕਦੇ ਹੋ। ਤੁਹਾਡੇ ਸਵਾਲਾਂ ਦੇ ਵੀ ਜ਼ਰੂਰ ਜਵਾਬ ਦਿੱਤੇ ਜਾਣਗੇ। ਬਾਕੀ ਤੁਹਾਨੂੰ ਨੀਚੇ ਤੁਸੀਂ ਕਮੈਂਟ ਕਰ ਸਕਦੇ ਹੋ। ਸੋ ਇਹਨਾਂ ਕਮੈਂਟਸ ਦੇ ਵੀ ਅਸੀਂ ਕੋਸ਼ਿਸ਼ ਕਰਾਂਗੇ ਨਾਲ ਦੇ ਨਾਲ ਰਿਪਲਾਈ ਕੀਤੇ ਜਾਣ। ਤੇ ਸਾਡੇ ਨਾਲ ਅੱਜ ਕੈਨੇਡੀਅਨ ਇਮੀਗ੍ਰੇਸ਼ਨ ਉੱਤੇ ਗੱਲਬਾਤ ਕਰਨ ਲਈ ਜੁੜ ਚੁੱਕੇ ਨੇ ਜੀ ਫੋਰਵੇ ਇਮੀਗ੍ਰੇਸ਼ਨ ਤੋਂ ਗੁਰਲੀਨ ਔਜਲਾ ਜੀ। ਸਤਿ ਸ਼੍ਰੀ ਅਕਾਲ। ਹਮਦਰਦ ਮੀਡੀਆ ਗਰੁੱਪ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕੀ ਹਾਲ ਚਾਲ ਨੇ? ਠੀਕ ਠਾਕ ਤਰਨ ਜੀ, ਹਾਊ ਆਰ ਯੂ? ਆਮ ਗੁੱਡ ਟੂ। ਸੋ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕੈਨੇਡੀਅਨ ਇਮੀਗ੍ਰੇਸ਼ਨ ਦੀ, 2023 ਜਦੋਂ ਤੋਂ ਸਟਾਰਟ ਹੋਇਆ ਵਾ, ਤੇ ਇਮੀਗ੍ਰੇਸ਼ਨ ਦੇ ਵਿੱਚ ਵੀ ਕਾਫੀ ਜ਼ਿਆਦਾ ਹੁਣ ਜਿਵੇਂ ਫਾਸਟ ਟਰੈਕ ਕੇਸਿਸ ਫਟਾਫਟ ਲੱਗੇ ਹੋਇਆ ਕਰਨ, ਕਾਫੀ ਸਾਨੂੰ ਪਤਾ ਲੱਗ ਰਿਹਾ ਕਿ ਫਾਈਲਸ ਦੇ ਉੱਤੇ ਡਿਸੀਜਨਸ ਮੇਕ ਕੀਤੇ ਜਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਲੇਟੈਸਟ ਹੁਣ ਐਕਸਪ੍ਰੈਸ ਐਂਟਰੀ ਆਈ ਆ, ਕਿਵੇਂ ਦਾ ਡਰਾ ਰਿਹਾ, ਕਿੰਨੇ ਇਨਵੀਟੇਸ਼ਨਸ ਆਏ ਨੇ? ਜੀ, ਸੋ ਅੱਜ ਦਾ ਜਿਹੜਾ ਲੇਟੈਸਟ ਡਰਾ ਹੈਗਾ ਜੀ, ਇਟ ਇਜ਼ ਐਟ 486 ਐਂਡ ਦ ਗੁੱਡ ਪਾਰਟ ਇਜ਼ ਕਿ ਇਹਦੇ ਵਿੱਚ ਇਨਵੀਟੇਸ਼ਨਸ ਪ੍ਰੋਵਿੰਸ਼ੀਅਲ ਨੋਮੀਨੀ, ਫੈਡਰਲ ਸਕਿਲਡ ਵਰਕਰ, ਫੈਡਰਲ ਸਕਿਲਡ ਟ੍ਰੇਡ, ਹਰੇਕ ਕੈਟੇਗਰੀ ਨੂੰ ਕਵਰ ਕੀਤਾ ਜਾ ਰਿਹਾ ਹੈ। ਇਸ ਵਾਰੀ ਦਾ ਡਰਾ ਜਿਹੜਾ ਹੈ ਉਹ 3500 ਦੀ ਇਨਵੀਟੇਸ਼ਨ ਹੈ। ਅਨਲਾਈਕ ਲਾਸਟ ਟਾਈਮ ਅਸੀਂ ਕੌਨਜ਼ੀਕਿਊਟਿਵ 3 ਡਰਾਸ ਦੇਖੇ ਨੇ ਬੈਕ ਟੂ ਬੈਕ ਫॉर 7000 ਐਂਡ 7000 ਐਂਡ ਸੋ ਔਨ with last 3 ones and basically ਜਿਹੜਾ ਪਿਛਲਾ ਡਰਾ ਸੀਗਾ ਉਹ ਅਸੀਂ ਦੇਖਿਆ ਸੀ 481। ਸੋ ਇਹਦੇ ਵਿੱਚ ਅਸੀਂ slightly 5 points ਦਾ increase ਦੇਖਿਆ ਹੈਗਾ ਜੀ। ਸੋ ਜਿਵੇਂ ਤੁਸੀਂ ਗੱਲ ਕੀਤੀ, ਇੱਕ ਤਾਂ ਇਨਵੀਟੇਸ਼ਨਸ ਘੱਟ ਆਏ ਨੇ, ਉਤੋਂ ਦੀ ਪੁਆਇੰਟਸ ਉਮੀਦ ਕੀਤੀ ਜਾ ਰਹੀ ਸੀ ਕਿ ਸ਼ਾਇਦ ਨੀਚੇ ਆਉਣੇ ਸ਼ੁਰੂ ਹੋਣਗੇ, ਬਟ ਇੱਕਦਮ ਫਿਰ 5 ਪੁਆਇੰਟਸ ਦਾ ਜੰਪ ਦੇਖਣ ਨੂੰ ਮਿਲਿਆ ਵਾ। ਸੋ ਅੱਗੇ ਜਾ ਕੇ ਹੁਣ ਜਿਵੇਂ ਅਸੀਂ ਬਾਕੀ ਦੇ ਹੁਣ ਡਰਾਜ਼ ਆਉਣੇ ਆ, ਅਸੀਂ ਕੀ ਐਕਸਪੈਕਟੇਸ਼ਨਸ ਕੋਈ ਲਗਾਈਆਂ ਜਾ ਸਕਦੀਆਂ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ 460 470 ਦੇ ਅਰਾਊਂਡ ਹਜੇ ਉੱਥੇ ਖੜੇ ਨੇ, ਤੇ ਕੋਈ ਇਸ ਵਕਤ ਉੱਥੇ ਤੱਕ ਡਰਾ ਜਾਂਦਾ ਹੋਇਆ ਨਜ਼ਰ ਨਹੀਂ ਆ ਰਿਹਾ ਜੀ। ਵੈਲ एक सिनेरियो ਜਿਹੜਾ ਹੈ ਬਹੁਤ ਕਾਮਨ ਹੈ, ਸਪੈਸ਼ਲੀ ਵਿਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੋਲਡਰਸ ਜਿਨ੍ਹਾਂ ਨੇ +2 ਕਰਨ ਤੋਂ ਬਾਅਦ ਸਿਰਫ 2 ਸਾਲ ਦੀ ਆਪਣੀ ਸਟੱਡੀ ਕੰਪਲੀਟ ਕੀਤੀ ਹੈ। ਯੂਜੂਅਲੀ ਇਸ ਸਿਨੈਰੀਓ ਦੇ ਵਿੱਚ ਮੇਰੀ ਸੁਜੈਸ਼ਨ ਇਹ ਹੁੰਦੀ ਹੈ ਕਿ ਕਿਉਂਕਿ ਹੁਣ 18 ਮੰਥਸ ਦੀ ਐਕਸਟੈਂਸ਼ਨ ਤਾਂ ਹਰੇਕ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੋਲਡਰ ਨੂੰ ਮਿਲ ਚੁੱਕੀ ਹੈ। ਸੋ ਉਹਨਾਂ ਨੂੰ ਇੱਕ ਬੈਨੀਫਿਟ ਰਹੇਗਾ ਕਿ ਉਹ ਆਪਣਾ 1 year at least 1 year ਦੇ ਨਾਲ they can always increase the points and ਦੂਸਰਾ ਉਹ ਆਪਣੀ ਲੈਂਗੁਏਜ ਸਕੋਰ ਦੇ ਉੱਤੇ ਪੂਰਾ ਫੋਕਸ ਕਰਨ, ਜਿਹਦੇ ਨਾਲ ਕਿ ਉਹਨਾਂ ਦਾ ਐਕਸਪ੍ਰੈਸ ਐਂਟਰੀ ਦਾ ਸਕੋਰ ਇੰਪਰੂਵ ਹੋ ਸਕੇ। ਬਾਕੀ yes there is a room ਜਿੱਥੇ ਜੇ ਉਹਨਾਂ ਨੂੰ ਮੂਵ ਕਰਨਾ ਪਏ to the different province, I would definitely recommend ਕਿ ਦੇਖੋ ਇਸ ਹਿਸਾਬ ਨਾਲ ਜੇ ਅਸੀਂ ਸੋਚੀਏ ਆਪਣਾ ਸਟੇਟਸ ਮੇਨਟੇਨਡ ਰੱਖਣਾ very important। ਜੇ ਅੱਜ ਅਸੀਂ ਸੋਚ ਰਹੇ ਹਾਂ ਕਿ ਸਾਡੇ ਕੋਲ ਜੌਬ ਹੈਗੀ ਹੈ, ਓਕੇ ਯੂ ਨੋ ਵਟ, ਅਸੀਂ ਪ੍ਰੋਬੇਬਲੀ ਇਹਨੂੰ ਥੋੜਾ ਲਿੰਗਰ ਔਨ ਕਰ ਲਈਏ, ਪਰ ਤੁਹਾਡਾ ਟਾਈਮ ਔਨ ਕਲੌਕ ਉਸੇ ਟਾਈਮ ਸ਼ੁਰੂ ਹੋ ਜਾਂਦਾ ਹੈ ਜਿਸ ਦਿਨ ਤੁਸੀਂ ਇੰਪਲਾਈਡ ਸਟੇਟਸ ਤੇ ਆ ਜਾਂਦੇ ਹੋ, ਜਿਸ ਦਿਨ ਤੁਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਐਪਲੀਕੇਸ਼ਨ ਕਰ ਦਿੰਦੇ ਹੋ। ਸੋ ਆਪਣਾ ਹਰ ਇੱਕ ਦਾ ਸਿਨੈਰੀਓ ਇੰਡੀਪੈਂਡੈਂਟ ਹੁੰਦਾ ਆ। ਮੇਰੀ ਸੁਜੈਸ਼ਨ ਇਸ ਕੇਸ ਦੇ ਵਿੱਚ ਇਹੀ ਰਹਿੰਦੀ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ 1 ਸਾਲ ਜੌਬ ਕਰਨ ਤੋਂ ਬਾਅਦ ਐਂਡ ਜੇ ਤੁਹਾਡੇ ਇੰਪਲੋਇਰ ਦੇ ਨਾਲ ਤੁਹਾਡੀ ਗੁੱਡਵਿਲ ਹੈਗੀ ਹੈ ਤੇ ਤੁਹਾਨੂੰ LMIA ਬੇਸਡ ਵਰਕ, LMIA ਦਾ ਵੀ ਨਾਲ ਪਰਮਨੈਂਟ ਰੈਜ਼ੀਡੈਂਟ ਵੀਜ਼ਾ ਸਪੋਰਟ LMIA ਦਾ ਆਪਸ਼ਨ ਮਿਲ ਰਿਹਾ ਹੈ, ਦੈਨ ਯੈਸ ਪਲੀਜ਼ ਕੰਟੀਨਿਊ। ਨਹੀਂ ਤਾਂ ਫਿਰ ਹੋਰ ਆਪਸ਼ਨਸ ਵੀ ਦੇਖਣ ਦੀ ਸਾਨੂੰ ਜ਼ਰੂਰਤ ਪੈ ਸਕਦੀ ਹੈ। ਜੇ ਤੁਸੀਂ ਆਪਸ਼ਨਸ ਦੀ ਗੱਲ ਕੀਤੀ ਹੈ, ਹੁਣ ਜਿਵੇਂ ਗਵਰਨਮੈਂਟ ਨੇ ਇੱਕ ਚੀਜ਼ ਹੋਰ ਥੋੜੀ ਜਿਹੀ ਕੀਤੀ ਆ ਕਿ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਜਿਵੇਂ ਅਨਾਉਂਸਮੈਂਟ ਹੋਈ ਸੀ ਕਿ ਜਿਹੜੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਸ ਹੈਗੇ ਆ, ਜਿਨ੍ਹਾਂ ਦੇ ਵੀ ਹੁਣ ਇਸ ਵਕਤ ਖਤਮ ਹੋਣ ਦੀ ਮਿਆਦ ਵੱਲ ਜਾ ਰਹੇ ਨੇ, ਸੋ ਉਹਨਾਂ ਨੂੰ ਐਕਸਟੈਂਸ਼ਨਸ ਦਿੱਤੀਆਂ ਜਾ ਰਹੀਆਂ ਨੇ। ਇਹ ਐਕਸਟੈਂਸ਼ਨਸ ਉਹਨਾਂ ਲਈ ਕਿੰਨੀਆਂ ਕੁ ਕਾਰਗਰ ਸਾਬਿਤ ਹੋ ਸਕਦੀਆਂ ਤੇ ਕਿੰਨੀਆਂ ਕੁ ਐਕਸਟੈਂਸ਼ਨਸ ਮਿਲੀਆਂ ਨੇ, ਕਿੰਨਾਂ ਨੂੰ ਮਿਲੀਆਂ ਨੇ? ਜੀ, ਸੋ ਇਹ ਐਕਸਟੈਂਸ਼ਨਸ ਜਿਵੇਂ ਤੁਸੀਂ ਆਲਰੇਡੀ ਅਸੀਂ ਅਪਡੇਟ ਦੇ ਵਿੱਚ ਸਭ ਨੇ ਰੀਡ ਆਊਟ ਕੀਤਾ ਹੀ ਹੋਏਗਾ, it is for all the postgraduate work permit holders ਜਿਨ੍ਹਾਂ ਦੇ work permit somewhere September 2021 ਤੋਂ ਲੈ ਕੇ December 2022 ਤੱਕ expired ਹੋ ਵੀ ਚੁੱਕੇ ਸੀ, ਐਂਡ ਉਸ ਤੋਂ ਇਲਾਵਾ ਜਿਨ੍ਹਾਂ ਦੇ 2023 ਚ ਵੀ ਐਕਸਪਾਇਰ ਹੋ ਰਹੇ ਸੀ, ਇਹ ਸਾਰੇ ਉਹਨਾਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੋਲਡਰਸ ਨੂੰ ਕਵਰ ਕਰ ਰਿਹਾ ਹੈ। ਡੈਫੀਨੇਟਲੀ ਇਹਨਾਂ ਦਾ ਇਸ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈਗਾ ਆ ਕਿ
ਜਿਹੜੀ ਕੈਨੇਡੀਅਨ ਗਵਰਨਮੈਂਟ ਆ they are really concerned about this part ਕਿ we post international students they are contributing much to the economy and ਉਹ ਚਾਹੁੰਦੇ ਨੇ ਕਿ students ਇੱਥੇ ਰਹਿਣ and because they are young blood I would say ਉਹ benefit ਦਾ ਕਰਕੇ nobody would actually want ਕਿ they should lose their young labor so considering all these factors a extension ਦਿੱਤੀ ਗਈ ਹੈ and I would definitely ask everybody to check their GCK logins ਵੈਸੇ ਤਾਂ emails generic ਸਭ ਨੂੰ ਆਈਆਂ ਹੋਈਆਂ ਨੇ ਜਿਹਦੇ ਵਿੱਚ ਦੋ ਆਪਸ਼ਨਸ ਨੇ ਜਾਂ ਤਾਂ ਉਹ opt in ਕਰ ਸਕਦੇ ਨੇ opt in ਦਾ ਵੀ ਆਪਸ਼ਨ ਹੈ ਅਗਰ ਤੁਹਾਡਾ ਵਰਕ ਪਰਮਿਟ ਹਾਲੇ ਐਕਸਪਾਇਰ ਨਹੀਂ ਹੋਇਆ if ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਚੁੱਕਾ ਆ ਉਸ ਕੇਸ ਦੇ ਵਿੱਚ ਰੈਸਟੋਰੇਸ਼ਨ ਦੇ ਨਾਲ ਪਲੀਜ਼ ਐਕਸਟੈਂਸ਼ਨ ਲਈ ਅਪਲਾਈ ਕਰਿਓ ਜਿਵੇਂ ਤੁਸੀਂ ਹੁਣੀ ਗੱਲ ਕੀਤੀ ਹੈ ਕਿ ਇਹ ਉਹਨਾਂ ਲਈ ਵੀ ਐਪਲੀਕੇਬਲ ਹੋਏਗਾ ਜਿਨ੍ਹਾਂ ਨੂੰ ਜਿਵੇਂ 1 ਸਾਲ ਦੀ ਪੜ੍ਹਾਈ ਕੀਤੀ ਸੀ ਅੱਗੇ 1 ਸਾਲ ਦਾ ਵਰਕ ਪਰਮਿਟ ਮਿਲਿਆ ਉਹ ਐਕਸਪਾਇਰ ਹੋਣ ਵਾਲਾ ਸੀ ਤੇ ਉਹਨਾਂ ਨੂੰ ਅੱਗੇ ਨੂੰ 1.5 ਸਾਲ ਦੀ ਹੋਰ ਐਕਸਟੈਂਸ਼ਨ ਮਿਲ ਜਾਏਗੀ ਜੀ ਬਿਲਕੁਲ ਕਿਉਂਕਿ ਇਹ ਕ੍ਰਾਈਟੇਰੀਆ ਉਹਨਾਂ ਸਭ ਵਾਸਤੇ ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਸੀ ਸੈਪਟੈਂਬਰ 2021 onwards ਸੋ ਇਹਦੇ ਵਿੱਚ ਸਾਰੇ ਹੀ ਕਵਰ ਹੋ ਰਹੇ ਨੇ ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਕਾਫੀਆਂ ਨੂੰ ਇਹਦੇ ਵਿੱਚ ਥੋੜੀ ਜੀ ਰਿਲੈਕਸੇਸ਼ਨ ਮਿਲਦੀ ਹੋਈ ਨਜ਼ਰ ਆ ਰਹੀ ਹੈ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਪੀਆਰ ਦੀ ਗੱਲ ਕਰੀਏ ਪੀਆਰ ਲਈ ਪੁਆਇੰਟਸ ਬਣ ਪਾਉਣਾ ਬਹੁਤ ਮੁਸ਼ਕਿਲ ਹੈ ਬਹੁਤ ਸਾਰੇ ਸਟੂਡੈਂਟਸ ਅਜਿਹੇ ਵੀ ਨੇ ਜਿਨ੍ਹਾਂ ਨੇ ਇੱਥੇ ਕੁਝ ਗਲਤੀਆਂ ਕੀਤੀਆਂ ਜਿਹਦੇ ਕਰਕੇ ਉਹ ਇਨਐਡਮਿਸਿਬਲ ਹੋ ਚੁੱਕੇ ਨੇ ਸੋ ਅਜਿਹੇ ਦੇ ਵਿੱਚ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਕੀ ਆਪਸ਼ਨਸ ਰਹਿੰਦੇ ਨੇ ਕੈਨੇਡਾ ਦੇ ਵਿੱਚ ਕੀ ਉਹਨਾਂ ਦੇ ਕੋਲ ਕੋਈ ਆਖਰੀ ਰਸਤਾ ਬਚਦਾ ਹੈ ਜਾਂ ਨਹੀਂ ਹੁੰਦਾ ਜੀ ਸੋ ਜਿਵੇਂ ਤੁਸੀਂ ਆਲਰੇਡੀ ਮੈਂਸ਼ਨ ਕੀਤਾ ਕਿ ਜਦੋਂ ਇਨਐਡਮਿਸਿਬਿਲਿਟੀ ਦੀ ਗੱਲ ਆਉਂਦੀ ਹੈ ਉਹਦੇ ਵਿੱਚ ਅਸੀਂ there could be many factors ਸਭ ਤੋਂ ਫਰਸਟ ਐਂਡ ਫੋਰਮੋਸਟ ਜਿਹੜਾ ਅੱਜ ਅਸੀਂ ਮੈਂ ਆਪ with my track record ਮੈਂ ਆਪਣੇ ਕਲਾਇੰਟਸ ਦੇ ਨਾਲ ਵੀ ਦੇਖ ਰਹੀ ਹਾਂ ਉਹ ਹੈਗਾ ਮਿਸਰਿਪਰੈਜ਼ੈਂਟੇਸ਼ਨ ਹੁਣ ਜਿਵੇਂ ਅਸੀਂ ਪਿੱਛੇ ਹੀ ਦੇਖਿਆ ਹੈਗਾ ਕਿ ਇੰਡੀਅਨ ਸਟੂਡੈਂਟਸ ਹੈਵ ਫੇਸਡ ਡੈਪੂਟੇਸ਼ਨ ਉਹ ਵੀ ਇੱਕ ਕ੍ਰਾਈਟੇਰੀਆ ਮਿਸਰਿਪਰੈਜ਼ੈਂਟੇਸ਼ਨ ਦਾ ਸੀ ਜਿੱਥੇ ਕਿ ਏਜੰਟ ਨੇ ਉਹਨਾਂ ਦੀਆਂ ਫਾਈਲਸ ਦੇ ਵਿੱਚ ਕਿਤੇ ਵੀ ਮੈਂਸ਼ਨ ਨਹੀਂ ਕੀਤਾ ਕਿ ਦੇ ਹੈਵ ਅ ਲੀਗਲ ਰਿਪਰੈਜ਼ੈਂਟੇਟਿਵ ਸੋ ਉਹ ਜੇ ਕ੍ਰਾਈਟੇਰੀਆ ਦੀ ਚਾਹੇ ਅਸੀਂ ਗੱਲ ਕਰੀਏ ਚਾਹੇ ਇੱਕ failed refugee claimant ਦੀ ਗੱਲ ਕਰੀਏ failed refugee claimant is basically ਇੱਕ inadmissibility ਦੇ grounds ਉਹਦੇ ਵਿੱਚ ਅਲੱਗ ਨੇ ਜਿਵੇਂ ਕਿ I would like to quote ਇੱਕ so I have a client she's a provincial nominee with Saskatchewan at this point so ਉਹਨਾਂ ਦੇ ਜਿਹੜੇ ਪਾਰਟਨਰ ਹੈਗੇ ਨੇ he is a failed refugee claimant ਹੁਣ ਜੇ ਉਹ ਇਸ particular situation ਦੇ ਵਿੱਚ ਉਹਨਾਂ ਦੇ ਨਾਲ pursue ਕਰਦੇ ਨੇ wedding so she herself would be ineligible so basically ਕਹਿਣ ਦਾ ਮਤਲਬ ਇਹ ਹੈਗਾ ਆ ਕਿ ਇਹ decision ਬਹੁਤ ਸੋਚ ਸਮਝ ਕੇ ਬਣਾਉਣ ਵਾਲੇ ਹੁੰਦੇ ਨੇ ਇਹ decisions ਦੇ ਵਿੱਚ ਤੁਸੀਂ ਇਹ make sure ਕਰਨਾ ਹੁੰਦਾ ਕਿ ਕਿਤੇ ਨਾ ਕਿਤੇ ਤੁਹਾਡੀ ਖੁਦ ਦੀ ਜੋ you should not be affected in one way or the other ਜਿਵੇਂ ਕਿ ਮੈਂ ਇਸ example ਦੇ ਵਿੱਚ ਕੋਟ ਕੀਤਾ ਆ ਕਿ she would be inadmissible ਅਗਰ ਜੇ ਉਹਨਾਂ ਦਾ ਪਾਰਟਨਰ is a failed refugee claimant ਸੋ ਜਿਵੇਂ ਤੁਸੀਂ ਇਸ ਦੇ ਬਾਰੇ ਵਿੱਚ ਗੱਲ ਕੀਤੀ ਆ ਇਹ ਬਹੁਤ ਵੱਡੀ ਅੱਜ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਆ ਜਿਹੜੀ ਕਿ ਅੱਗੇ ਬਹੁਤਿਆਂ ਨੂੰ ਨਹੀਂ ਪਤਾ ਹੁੰਦਾ ਕਈ ਵਾਰੀ ਇਹ ਸੋਚਦੇ ਨੇ ਕਿ ਚਲੋ ਮੈਂ ਵਿਆਹ ਕਰਵਾ ਲੂੰ ਆਪਣੇ ਸਪਾਊਸ ਦੇ ਨਾਲ ਤਾਂ ਹੋ ਸਕਦਾ ਕੱਲ ਨੂੰ ਕਿ ਉਹਨਾਂ ਦਾ ਵੀ ਪੀਆਰ ਦਾ ਰਾਸਤਾ ਥੋੜਾ ਸੁਖਾਲਾ ਹੋ ਜਾਏਗਾ ਜਾਂ ਉਹਨਾਂ ਦੇ ਜੇ ਇਸ ਵਕਤ ਇਨਐਡਮਿਸਿਬਲ ਹੈਗੀ ਆ ਤਾਂ ਸ਼ਾਇਦ ਮੇਰੇ ਨਾਲ ਉਹਨਾਂ ਨੂੰ ਵੀ ਪੀਆਰ ਦਾ ਰਾਹ ਸੌਖਾ ਹੋ ਜਾਏਗਾ ਬਟ ਇਹ ਨਹੀਂ ਪਤਾ ਹੁੰਦਾ ਕਿ ਇਸ ਦਾ ਅਸਰ ਤੁਹਾਡੀ ਪ੍ਰੋਸੈਸ ਦੇ ਉੱਤੇ ਤੁਹਾਡੀ ਫਾਈਲ ਦੇ ਉੱਤੇ ਜਾਂ ਤੁਹਾਡੀ ਸਟੇਟਸ ਦੇ ਉੱਤੇ ਵੀ ਪੈ ਸਕਦਾ ਆ ਕਿਹੜੀਆਂ ਅਕਸਰ ਇਹ ਜਿਹੀਆਂ ਗਲਤੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਪੀਆਰ ਤੱਕ ਪਹੁੰਚਣ ਵੇਲੇ ਤੱਕ ਕਰ ਬੈਠਦੇ ਆ ਤੇ ਸਾਨੂੰ ਪੀਆਰ ਤੱਕ ਦਾ ਰਾਸਤਾ ਬਹੁਤ ਔਖਾ ਹੋ ਜਾਂਦਾ ਆ ਜੀ ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਪਹਿਲਾਂ ਹੀ ਕੋਟ ਕੀਤੀ ਆ ਜਿਹਦੇ ਵਿੱਚ ਦੇਖੋ ਇਹ ਜਿਹੜਾ ਜਦੋਂ ਤੁਸੀਂ ਸਪਾਊਸਲ ਸਪਾਂਸਰਸ਼ਿਪ ਦੀ ਗੱਲ ਕਰਦੇ ਹੋ ਇਹ ਇੱਕ ਦੋ ਵੱਖ ਤਰੀਕੇ ਨੇ when we have to consider the eligibility ਹੁਣ ਪਹਿਲਾ ਜਿਹੜੀ ਸਿਚੁਏਸ਼ਨ ਮੈਂ ਤੁਹਾਨੂੰ ਕੋਟ ਕੀਤੀ ਹੈ ਜਿਹਦੇ ਵਿੱਚ ਇੱਕ ਪਾਰਟਨਰ who is on the verge of getting nomination ਹਾਲੇ ਖੁਦ ਪਰਮਨੈਂਟ ਰੈਜ਼ੀਡੈਂਸ ਨਹੀਂ ਹੈਗੀ ਕੈਨੇਡਾ ਦੇ ਐਂਡ ਦੂਸਰੀ ਸਿਚੁਏਸ਼ਨ ਇਹ ਹੋ ਸਕਦੀ ਹੈ ਜਿੱਥੇ ਤੁਸੀਂ ਖੁਦ ਪਰਮਨੈਂਟ ਰੈਜ਼ੀਡੈਂਟ ਹੋ ਬਟ ਤੁਹਾਡੇ ਪਾਰਟਨਰ ਫॉर ਸਮ ਰੀਜ਼ਨ ਇਨਐਡਮਿਸਿਬਲ ਹੈਗੇ ਨੇ ਉਹ ਗਰਾਊਂਡਸ ਕੁਝ ਵੀ ਹੋ ਸਕਦੇ ਨੇ ਮਿਸਰਿਪਰੈਜ਼ੈਂਟੇਸ਼ਨ ਹੋ ਸਕਦੀ ਹੈ ਅੱਜ ਵੈਰੀ ਕਾਮਨ DUI ਦੇ ਗਰਾਊਂਡਸ ਹੋ ਸਕਦੇ ਨੇ ਕੁਝ ਵੀ ਇਹੋ ਜਿਹਾ ਹੋ ਸਕਦਾ ਹੈ ਬਟ ਅਗਰ ਤੁਸੀਂ ਪਰਮਨੈਂਟ ਰੈਜ਼ੀਡੈਂਟ ਹੋ you are always eligible for spousal sponsorship ਕਿਉਂਕਿ ਉਥੇ ਤੁਹਾਡਾ ਖੁਦ ਦਾ ਜਿਹੜਾ ਸਟੇਟਸ ਆ being a permanent resident would not be affected but ਜੇਕਰ ਅਸੀਂ ਗੱਲ ਕਰੀਏ ਕਿ ਤੁਸੀਂ ਖੁਦ ਹਾਲੇ ਇੱਕ provincial nominee ਹੋ
ਜਾਂ ਤੁਸੀਂ ਖੁਦ ਹਾਲੇ you have not received an ITA ਜਾਂ ਚਾਹੇ ITA ਆ ਵੀ ਜਾਂਦੀ ਹੈ until you get your residence, permanent residence like PR card in your hand, I strongly recommend ਕਿ ਤੁਸੀਂ ਉਸ relationship ਨੂੰ ਉਸ time ਤੱਕ withhold ਕਰਕੇ ਰੱਖੋ ਕਿਉਂਕਿ ਉਹ ਤੁਹਾਡੀ PR ਦੀ eligibility plus ਤੁਹਾਨੂੰ ਇੱਕ inadmissible ਬਣਾਉਂਦਾ ਹੈ ਉਸ point ਦੇ ਉੱਤੇ। ਓਕੇ, ਸੋ ਜਿਵੇਂ ਤੁਸੀਂ ਇਹ ਤਾਂ ਗੱਲ ਦਿੱਤੀ ਉਹਨਾਂ ਨਾਲ ਕੀਤੀ ਜਿਹੜੇ ਕਿ ਇਸ ਵਕਤ ਸਪਾਊਸਿਸ ਜਿਹੜੇ ਇੱਥੇ ਜਾਂ ਰਿਲੇਸ਼ਨਸ਼ਿਪਸ ਨੇ ਜਾਂ ਵਿਆਹ ਕਰਵਾਉਣ ਦੇ ਬਾਰੇ ਵਿੱਚ ਸੋਚ ਰਹੇ ਨੇ ਤੇ ਅਜੇ ਤੱਕ ਖੁਦ ਵੀ PR ਨਹੀਂ ਹੋਏ, ਖੁਦ ਹਜੇ ਵਰਕ ਪਰਮਿਟ ਤੇ ਨੇ ਜਾਂ ਟੈਂਪਰੇਰੀ ਸਟੇਟਸ ਦੇ ਉੱਤੇ ਹੈਗੇ ਨੇ। ਇਸ ਤੋਂ ਇਲਾਵਾ ਹੋਰ ਕਿਹੜੀਆਂ ਗਲਤੀਆਂ ਹੁੰਦੀਆਂ ਜਿਹੜੀਆਂ ਅਸੀਂ ਅਕਸਰ ਕਰ ਬੈਠਦੇ ਹਾਂ? ਇੱਕ ਤੁਸੀਂ ਮਿਸ ਰਿਪਰੈਜ਼ੈਂਟੇਸ਼ਨ ਦੀ ਵੀ ਹੁਣੀ ਗੱਲ ਕੀਤੀ ਹੈ, ਸੋ ਇਹ ਕਿਸ ਪ੍ਰਕਾਰ ਦੀਆਂ ਮਿਸ ਰਿਪਰੈਜ਼ੈਂਟੇਸ਼ਨਸ ਹੋ ਸਕਦੀਆਂ ਨੇ ਜਾਂ ਇਸ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਗਲਤੀਆਂ ਕਰ ਬੈਠਦੇ ਹਾਂ? ਜੀ, ਸੋ ਇਹਦੇ ਵਿੱਚ ਕ੍ਰਿਮੀਨੈਲਿਟੀ ਸਭ ਤੋਂ ਫਸਟ ਜਿਹੜੀ ਕ੍ਰਿਮੀਨੈਲਿਟੀ ਜਿਹੜਾ ਆ ਉਹ ਹਾਈਬ੍ਰਿਡ ਕ੍ਰਾਈਮ ਦੇ ਵਿੱਚ ਆ ਜਾਂਦਾ ਹੈ। ਜਦੋਂ ਤੁਸੀਂ ਸੀਰੀਅਸ ਕ੍ਰਿਮੀਨੈਲਿਟੀ ਚਾਹੇ ਓਕੇ, ਮੈਂ ਇਹਦੇ ਵਿੱਚ ਇੱਕ ਐਗਜ਼ਾਮਪਲ ਕੋਟ ਕਰਨਾ ਚਾਹਾਂਗੀ। ਸੋ ਈਵਨ ਅਸੀਂ ਜੇ ਸਭ ਤੋਂ ਛੋਟੇ ਤੋਂ ਛੋਟੀ ਇੱਕ ਐਗਜ਼ਾਮਪਲ, ਜੇ ਅਸੀਂ ਸਭ ਤੋਂ ਮਾਈਨਰ ਕੋਈ ਕਨਵਿਕਸ਼ਨ ਦੀ ਗੱਲ ਕਰੀਏ, ਸ਼ੌਪਲਿਫਟਿੰਗ, ਜਿਹਦੇ ਵਿੱਚ ਈਵਨ ਤੁਸੀਂ $10 ਦੀ ਚੀਜ਼ ਵੀ ਅਗਰ ਤੁਸੀਂ ਵਾਲਮਾਰਟ ਤੋਂ ਫॉर ਇੰਸਟੈਂਸ ਇੱਕ ਲਿਪਸਟਿਕ ਦੀ ਵੀ ਆਪਾਂ ਗੱਲ ਕਰੀਏ, ਜੇ ਉਹ ਵੀ ਤੁਸੀਂ ਕਦੇ ਉਹਨੂੰ ਰੌਬ ਕਰਨ ਦੀ ਟਰਾਈ ਕੀਤੀ ਹੋਵੇ ਐਂਡ ਤੁਸੀਂ ਕਨਵਿਕਟ ਹੋ ਜਾਂਦੇ ਹੋ ਉਸ ਕ੍ਰਾਈਮ ਦੇ ਵਿੱਚ, ਤੇ ਤੁਸੀਂ ਜੇ ਉਹ ਕਨਵਿਕਸ਼ਨ ਤੁਹਾਡੀ ਰੈਕਡ ਤੇ ਰਹਿੰਦੀ ਹੈ ਤੇ ਤੁਸੀਂ ਇਨਐਡਮਿਸਿਬਲ ਹੋ। ਓਕੇ, ਸੋ ਕ੍ਰਿਮੀਨੈਲਿਟੀ ਇਜ਼ ਅ ਵੈਰੀ ਸੀਰੀਅਸ ਇਸ਼ੂ। DUI, ਡਰਾਈਵਿੰਗ ਅੰਡਰ ਇਨਫਲੂਐਂਸ, ਸਪੀਡਿੰਗ, ਕਈ ਵਾਰੀ ਅੱਜ ਯੰਗ ਡਰਾਈਵਰਸ ਇਸ ਚੀਜ਼ ਨੂੰ ਰਿਅਲਾਈਜ਼ ਨਹੀਂ ਕਰਦੇ, ਬਟ ਜਦੋਂ ਤੁਸੀਂ ਇਵੈਂਚੁਅਲੀ ਲੈਟਸ ਸੇ 70 ਦੇ ਜ਼ੋਨ 'ਚ 140 ਤੇ ਉੱਤੇ you're driving at 140 and ਤੁਸੀਂ it's so unfortunate ਕਈ ਵਾਰੀ ਤੁਸੀਂ you're being held by cops and convicted right away। ਸੋ ਇਹੋ ਜਿਹੀਆਂ ਜਿਹੜੀਆਂ ਬਲੰਡਰਸ ਨੇ ਉਹ ਤੁਹਾਡੀ ਸਭ ਤੋਂ ਪਹਿਲਾਂ ਤਾਂ ਤੁਹਾਡੀ ਐਡਮਿਸਿਬਿਲਿਟੀ ਨੂੰ ਅਫੈਕਟ ਕਰਦੀਆਂ ਨੇ। ਸੈਕੰਡਲੀ, ਜੇ ਉਹ ਕਨਵਿਕਸ਼ਨ ਤੁਹਾਡੇ ਰੈਕਡ ਤੇ ਰਹਿੰਦੀ ਆ ਤੇ ਤੁਸੀਂ ਕਦੇ ਵੀ ਆਪਣੀ PR ਫਾਈਲ ਨਹੀਂ ਕਰ ਸਕਦੇ। ਓਕੇ, ਸੋ ਆਮ ਤੌਰ ਤੇ ਜਿਵੇਂ ਅਸੀਂ ਦੇਖਿਆ ਸੀ ਪੁਲਿਸ ਹੁਣ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਸਖਤ ਹੋ ਚੁੱਕੀ ਹੈ ਤੇ ਪਲਾਜ਼ਿਆਂ ਦੇ ਵਿੱਚ ਖਾਸ ਤੌਰ ਤੇ ਜਿਵੇਂ ਕੋਈ ਡੋਨਰਸ ਬਣਾ ਰਿਹਾ, ਸਪੀਡਿੰਗ ਕਰ ਰਹੇ ਨੇ, ਉਹਨਾਂ ਨੂੰ ਇਸ ਵਕਤ ਉਹਨਾਂ ਦੀਆਂ ਗੱਡੀਆਂ ਵੀ ਲਈਆਂ ਜਾ ਰਹੀਆਂ ਨੇ ਐਂਡ ਉਹਨਾਂ ਦੇ ਉੱਤੇ ਮਾਮਲੇ ਵੀ ਦਰਜ ਕੀਤੇ ਜਾ ਰਹੇ ਨੇ। ਸੋ ਕਿਆ ਇਹ ਮਤਲਬ ਕਿ ਜੇਕਰ ਤੁਸੀਂ ਇਸ ਮਾਮਲੇ ਦੇ ਵਿੱਚ ਕਿਤੇ ਪਾਏ ਜਾਂਦੇ ਹੋ, ਤੁਹਾਡੇ ਉੱਤੇ ਕੋਈ ਮਾਮਲਾ ਦਰਜ ਹੁੰਦਾ ਤਾਂ ਤੁਹਾਡੇ ਲਈ ਅੱਗੇ ਜਾ ਕੇ ਮੁਸੀਬਤ ਖੜੀ ਕਰ ਸਕਦਾ ਹੈ? It can lead you into a very disastrous situation given ਤੁਹਾਨੂੰ ਕਦੇ ਵੀ PR ਗ੍ਰੈਂਟ ਨਹੀਂ ਹੋਏਗੀ ਜਦੋਂ ਤੱਕ ਇੱਕ ਕਨਵਿਕਸ਼ਨ ਜਿਹੜੀ ਆ ਤੁਹਾਡੇ ਰੈਕਡ ਤੇ ਆ। ਓਕੇ, ਸੋ ਇਸ ਤੋਂ ਇਲਾਵਾ ਹੋਰ ਕਿਹੜੇ ਫੈਕਟਰਸ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ? ਜਿਵੇਂ ਕਿ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਹੈ ਕਿ ਜਦੋਂ ਵੀ ਤੁਹਾਡਾ ਫਸਟ ਸਟੈਪ ਇਨ ਦ ਕੰਟਰੀ ਹੈਗਾ ਕਿ ਆਪਣੇ ਆਪ ਨੂੰ ਮਿਸ ਰਿਪਰੈਜ਼ੈਂਟੇਸ਼ਨ ਤੋਂ ਦੂਰ ਰੱਖੋ। ਬਹੁਤ ਇੰਡੀਆ ਦੇ ਵਿੱਚ ਸਪੈਸ਼ਲੀ ਇਸ ਟਾਈਮ ਤੇ ਦੇਖਿਆ ਜਾਵੇ ਤਾਂ 90% ਜਿਹੜੇ ਏਜੰਟਸ ਤੁਹਾਡੀਆਂ ਐਪਲੀਕੇਸ਼ਨਸ ਨੂੰ ਫਾਈਲ ਕਰਦੇ ਨੇ ਉਹ ਵਿਦਆਊਟ ਐਨੀ ਰਿਪਰੈਜ਼ੈਂਟੇਟਿਵ ਫਾਰਮ ਕਰਦੇ ਨੇ। ਸੋ ਮੇਕ ਸ਼ੋਰ ਤੁਸੀਂ ਉਸ ਕੇਸ ਦੇ ਵਿੱਚ ਕਿਸੇ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਔਰ ਅ ਮੈਂਬਰ ਆਫ ਲਾਅ ਸੁਸਾਇਟੀ ਆਫ ਅਪਰ ਕੈਨੇਡਾ ਨੂੰ ਕੰਟੈਕਟ ਕਰੋ ਕਿਉਂਕਿ ਇਹ ਛੋਟੀਆਂ ਮਿਸਟੇਕਸ ਜਿਹੜੀਆਂ ਨੇ ਤੁਹਾਨੂੰ ਇਟ ਕੈਨ ਐਂਡ ਅਪ ਇਨਟੂ ਐਨ ਐਕਸਕਲੂਜਨ ਆਰਡਰ, 5 years ban, more than that। So we should, ਜਦੋਂ ਵੀ ਇੱਕ ਐਪਲੀਕੈਂਟ ਕੈਨੇਡਾ ਆਉਂਦਾ ਆ, ਜਦੋਂ ਤੁਹਾਨੂੰ UCI ਨੰਬਰ the very first time ਮਿਲ ਜਾਂਦਾ ਆ, ਉਹਦੇ ਨਾਲ you are actually giving them the history ਤੇ ਉਹਦੇ ਵਿੱਚ ਕੋਈ ਵੀ ਕੀਤੀ ਗਲਤੀ ਜਿਹੜੀ ਆ ਉਹ ਤੁਹਾਡੇ ਵਾਸਤੇ ਬਲੰਡਰ ਬਣ ਸਕਦੀ ਆ। ਇੱਕ ਕੈਂਡੀਡੇਟ ਨੂੰ ਇਹ ਕਿੱਦਾਂ ਪਤਾ ਲੱਗੇ ਕਿ ਜਿਹੜਾ ਉਹਨਾਂ ਨੂੰ ਆਫਰ ਲੈਟਰ ਕਾਲਜ ਦਾ ਦਿੱਤਾ ਗਿਆ ਉਹ ਓਰੀਜਨਲ ਹੈ ਜਾਂ ਉਹ ਫੇਕ ਹੈ? ਕਿਸ ਤਰੀਕੇ ਨਾਲ ਪਤਾ ਲਗਾਇਆ ਜਾ ਸਕਦਾ ਹੈ? Tarun, it's a very good question। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਜਿਵੇਂ ਤੁਹਾਨੂੰ ਮੈਂ ਮੈਂਸ਼ਨ ਕੀਤਾ ਕਿ ਕਦੇ ਵੀ ਆਪਣੀ ਜਿਹੜੀ ਫਾਈਲ ਆ, ਜਿਹੜੀ ਐਪਲੀਕੇਸ਼ਨ ਆ, ਉਹ ਇੱਕ ਅਗਰ ਤੁਸੀਂ ਏਜੰਟ ਦੇ ਹੱਥ ਦੇ ਰਹੇ ਹੋ, ਮੇਕ ਸ਼ੋਰ ਕਰੋ ਕਿ ਤੁਹਾਡੇ ਕੋਲ ਉਹਦਾ ਐਕਸੈਸ ਹੋਵੇ ਕਿ ਤੁਸੀਂ ਉਹਦੇ ਵਿੱਚ ਜੋ ਲਿਖਿਆ ਗਿਆ ਆ, ਜੋ ਉਹਦੇ ਵਿੱਚ ਡਾਕੂਮੈਂਟਡ ਆ, ਐਵਰੀਥਿੰਗ ਇਜ਼ ਐਜ਼ ਪਰ ਤੁਹਾਡੀਆਂ ਗਾਈਡਲਾਈਨਸ, ਉਹਦੇ ਵਿੱਚ ਕੋਈ ਪਲੱਸ ਐਂਡ ਮਾਈਨਸਿਸ ਨਹੀਂ ਆ। ਮੈਂ ਇੱਕ ਰੀਸੈਂਟ ਕੋਟ ਕਰਨਾ ਚਾਹਾਂਗੀ ਇੱਥੇ ਐਗਜ਼ਾਮਪਲ। ਸੋ ਮੇਰੇ ਕੋਲ ਇੱਕ ਆਫਿਸ ਦੇ ਵਿੱਚ ਇੱਕ ਐਪਲੀਕੈਂਟ, ਦਿਸ ਵਾਜ਼ ਲਾਈਕ 2 months ago I would say। ਸੋ ਇੱਕ ਨਾਰਮਲ ਕੇਸ ਜਿਹਦੇ ਵਿੱਚ ਕੁਝ ਵੀ ਅਜਿਹਾ ਤੁਸੀਂ ਸੋਚ ਨਹੀਂ ਸਕਦੇ
ਸਟੂਡੈਂਟ ਵੀਜ਼ਾ ਵਾਸ ਗ੍ਰਾਂਟਡ ਐਂਡ ਪੋਰਟ ਆਫ ਐਂਟਰੀ ਦੇ ਉੱਤੇ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਵੇਲੇ ਇੰਟਰਵਿਊਜ਼ ਕੰਡਕਟ ਹੋ ਰਹੀਆਂ ਇੰਟਰਵਿਊ ਦੇ ਵਿੱਚ ਆਫਿਸਰ ਨੇ ਸਟੂਡੈਂਟ ਨੂੰ ਇਹ ਪੁੱਛਿਆ ਕਿ ਤੁਹਾਡਾ ਵਰਕ ਐਕਸਪੀਰੀਅੰਸ ਕੀ ਹੈ ਹੁਣ ਕਿਉਂਕਿ ਉਹ ਕੋਈ ਗੈਪ ਸੀ ਜਾਂ ਕੁਝ ਸੀ ਸੋ ਫॉर ਸਮ ਰੀਜ਼ਨ ਉਹਨਾਂ ਨੇ ਸਪੈਸੀਫਿਕਲੀ ਉਸ ਐਪਲੀਕੇਸ਼ਨ 'ਚ ਮੈਂਸ਼ਨ ਕੀਤਾ ਸੀ ਕਿ 1 to 2 years ਦਾ ਵਰਕ ਐਕਸਪੀਰੀਅੰਸ ਆ ਜੋ ਕਿ ਐਕਸਪੀਰੀਅੰਸ ਨਾ ਤਾਂ ਕਦੇ ਕਲਾਇੰਟ ਕੈਂਡੀਡੇਟ ਨੂੰ ਦੱਸਿਆ ਗਿਆ ਤੇ ਨਾ ਹੀ ਉਹਦੇ ਬਾਰੇ ਕਦੇ ਕੋਈ ਡਾਕੂਮੈਂਟੇਸ਼ਨ ਜਿਹੜੀ ਸੀ ਅਪ ਟੂ ਦਾ ਮਾਰਕ ਸੀ ਠੀਕ ਹੈ ਸੋ ਇਹਦੇ ਨਾਲ ਸੀਬੀਐਸਈ ਆਫਿਸਰ ਨੂੰ ਜਦੋਂ ਇਹਨੇ ਕੰਸਰਨਸ ਰੇਜ਼ ਹੋਏ ਤੇ ਉਹਨਾਂ ਨੇ ਕ੍ਰਾਸ ਕੁਐਸਚਨਿੰਗ ਕੀਤੀ ਸੋ student was not able to answer ਜਦ ਉਹ ਸਟੂਡੈਂਟ ਆਨਸਰ ਨਹੀਂ ਕਰ ਪਾਈ ਸੋ ਉਹਨਾਂ ਨੇ ਮੈਨੂੰ ਰੀਚ ਆਊਟ ਕੀਤਾ ਬਟ ਇਟ ਵਾਸ ਟੂ ਲੇਟ ਕਿਉਂਕਿ ਨੈਕਸਟ ਡੇ ਉਹਨਾਂ ਨੂੰ ਸੈਕੰਡ ਇੰਟਰਵਿਊ ਦਾ ਚਾਂਸ ਸੀ ਔਰ ਉਸ ਤੋਂ ਬਾਅਦ ਉਹਨਾਂ ਦੀ ਐਡਮਿਸਿਬਿਲਿਟੀ ਹੀਅਰਿੰਗ ਸਕੇਡਿਊਲਡ ਸੀ ਸੋ ਤੁਸੀਂ ਇਮੇਜਿਨ ਕਰੋ ਉਸ ਪੁਆਇੰਟ ਦੇ ਉੱਤੇ ਤੁਸੀਂ ਆਪਣੇ ਆਪ ਨੂੰ ਲਾਈਫ ਐਂਡ ਡੈਥ ਸਿਚੁਏਸ਼ਨ ਦੇ ਵਿੱਚ ਪਾ ਦਿੱਤਾ ਇੱਕ when you actually ਤੁਸੀਂ ਜਦੋਂ ਆਪਣੀ ਐਪਲੀਕੇਸ਼ਨ ਕਿਸੇ ਇੱਕ ਇਨਕੰਪੀਟੈਂਟ ਏਜੰਟ ਦੇ ਹੱਥ ਫੜਾ ਦਿੰਦੇ ਹੋ ਇਹ ਉਹਦਾ ਕਨਸੀਕੁਐਂਸ ਹੋ ਸਕਦਾ ਬਿਲਕੁਲ ਤੁਸੀਂ ਬਿਲਕੁਲ ਸਹੀ ਗੱਲ ਆਖੀ ਹੈ ਤੇ ਉਸ ਤੋਂ ਇਲਾਵਾ ਹੁਣ ਜੇਕਰ ਕਿਸੇ ਨੂੰ ਮਿਲ ਹੀ ਗਿਆ ਵਾ ਕੁਝ ਨਹੀਂ ਪਤਾ ਹੁੰਦਾ ਕਿਉਂਕਿ ਆਮ ਤੌਰ ਤੇ ਜੇ ਪਿੱਛੋਂ ਅਸੀਂ ਬੈਕਗ੍ਰਾਉਂਡ ਨੂੰ ਬਿਲੋਂਗ ਕਰਦੇ ਹਾਂ ਜਿਵੇਂ ਹੁਣ ਪੰਜਾਬ ਦੀ ਐਗਜ਼ਾਮਪਲ ਲੈ ਕੇ ਚੱਲਾਂ ਕਿ ਇੱਕ ਜਣਾ ਕਹਿੰਦਾ ਮੈਂ ਫਲਾਣੇ ਏਜੰਟ ਤੋਂ ਫਾਈਲ ਲਗਾਈ ਸੀ ਮੇਰਾ ਕੰਮ ਬਣ ਗਿਆ ਤੂੰ ਵੀ ਉਹਦੇ ਕੋਲੋਂ ਲਗਵਾ ਲਾ ਉੱਥੇ ਇਹ ਟ੍ਰੈਂਡ ਹੀ ਨਹੀਂ ਹੈਗਾ ਕਿ ਤੁਸੀਂ ਤੁਹਾਡੇ ਕੋਲ ਜਿਹੜੀ ਤੁਸੀਂ ਫਾਈਲਸ ਲਗਾ ਰਹੇ ਹੋ ਉਹਦੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਵੇ ਜਿਹੜੀ ਡਾਕੂਮੈਂਟੇਸ਼ਨ ਉਹਦੇ ਵਿੱਚ ਪਾਈ ਜਾ ਰਹੀ ਹੈ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਹੋਵੇ ਸੋ ਉੱਥੇ ਸਿਰਫ ਇਹ ਕਿਹਾ ਜਾਂਦਾ ਕਿ ਤੁਸੀਂ ਸਾਨੂੰ ਬਸ ਤੁਸੀਂ ਆਪਣੀ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਦਿੱਤੀ ਹੈ ਜੋ ਡਾਕੂਮੈਂਟਸ ਮੰਗੇ ਗਏ ਉਹ ਸਾਨੂੰ ਦੇ ਦੇਵੋ ਤੇ ਇਸ ਤੋਂ ਬਾਅਦ ਤੁਹਾਨੂੰ ਸਿੱਧਾ ਅਸੀਂ ਆਫਰ ਲੈਟਰ ਜਿਹੜੀ ਆ ਉਹ ਫੜਾਵਾਂਗੇ ਸੋ ਅਜਿਹੇ ਮਾਮਲੇ ਜੇਕਰ ਕਿਸੇ ਸਟੂਡੈਂਟ ਨੂੰ ਆਫਰ ਲੈਟਰ ਮਿਲ ਜਾਂਦੀ ਹੈ ਫਿਰ ਇਹ ਚੀਜ਼ ਕਿਵੇਂ ਸ਼ੋਰ ਕੀਤੀ ਜਾ ਸਕਦੀ ਹੈ ਕਿ ਇਹ ਆਫਰ ਲੈਟਰ ਸਹੀ ਹੈ ਜਾਂ ਗਲਤ ਹੈ ਜੀ ਸੋ ਉਸ ਕੇਸ ਦੇ ਵਿੱਚ ਆਈ ਵੁੱਡ ਸੇ ਕਿ ਤੁਸੀਂ ਕਾਲਜ ਨੂੰ ਡਾਇਰੈਕਟਲੀ ਕਾਲ ਕਰੋ ਸਭ ਤੋਂ ਪਹਿਲਾਂ ਤਾਂ ਮੋਸਟਲੀ ਕੀ ਹੋ ਰਿਹਾ ਹੈ ਕਿ ਯੰਗ ਕਿਡਸ ਦੇ ਫਿਊਚਰ ਦੇ ਨਾਲ ਪਲੇ ਕਰਨਾ ਇਟਸ ਸੋ ਮਤਲਬ ਆਈ ਡੋਨਟ ਨੋ ਹਾਊ ਕੈਨ ਸਮਬਡੀ ਡੂ ਦੈਟ ਕਿਉਂਕਿ ਐਜ਼ ਅ ਮੈਟਰ ਆਫ ਫੈਕਟ ਜਦ ਤੁਸੀਂ ਆਫਰ ਲੈਟਰ ਵੀ ਬਹੁਤ ਸਟੂਡੈਂਟਸ ਤਾਂ ਐਵੇਂ ਨੇ ਉਹਨਾਂ ਨੂੰ ਉਹਨਾਂ ਦੇ ਐਕਚੁਅਲ ਆਫਰ ਲੈਟਰ ਦੀ ਕਾਪੀ ਵੀ ਨਹੀਂ ਦਿੱਤੀ ਜਾਂਦੀ ਸੋ ਪਹਿਲਾ ਫਸਟ ਐਂਡ ਫੋਰਮੋਸਟ ਇਹ ਰਹੇਗਾ ਕਿ ਤੁਸੀਂ ਆਪਣੇ ਏਜੰਟ ਦੇ ਨਾਲ ਕੰਟੈਕਟ ਕਰਕੇ ਆਫਰ ਲੈਟਰ ਦੀ ਕਾਪੀ ਲਓ ਉਸ ਕਾਪੀ ਦੇ ਉੱਪਰ ਜੋ ਵੀ ਕਾਲਜ ਦੀਆਂ ਯੂਨੀਵਰਸਿਟੀ ਦੀਆਂ ਡਿਟੇਲਸ ਪ੍ਰੋਵਾਈਡਡ ਨੇ ਉਹ ਡਿਟੇਲਸ ਨੂੰ ਗੂਗਲ ਕਰਕੇ ਜਾਂ ਉਹਦੇ ਉੱਪਰ ਜੋ ਮੈਂਸ਼ਨਡ ਫੋਨ ਨੰਬਰਸ ਨੇ ਕਾਲ ਕਰਕੇ ਆਪਣੀ ਐਡਮਿਸ਼ਨ ਕਨਫਰਮ ਕਰੋ ਕਿ ਜੇਕਰ ਉਹ ਆਫਰ ਲੈਟਰ ਫੇਕ ਹੈ ਤੇ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਏਗੀ ਵਿਦ ਯੋਰ ਨੇਮ ਅਗਰ ਜੈਨੂਇਨ ਹੈ ਤੇ ਇਟ ਵਿਲ ਬੀ ਕਨਫਰਮਡ ਰਾਈਟ ਅਵੇ ਸੋ ਇਹੀ ਇੱਕ ਲੈਜਿਟ ਤਰੀਕਾ ਹੈ ਠੀਕ ਹੈ ਇਹ ਤੁਸੀਂ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਸਾਡੇ ਦਰਸ਼ਕਾਂ ਨੂੰ ਵੀ ਇਹ ਚੀਜ਼ ਦੀ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਆਪਣਾ ਕੋਈ ਕੇਸ ਅਪਲਾਈ ਕਰਨਾ ਕੋਸ਼ਿਸ਼ ਕਰੋ ਕਿ ਕਿਸੇ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਹੀ ਹਾਇਰ ਕਰੋ ਕਿਉਂਕਿ ਤੁਹਾਡੇ ਨਾਲ ਅੱਜ ਕੱਲ੍ਹ ਤਾਂ ਵੈਸੇ ਹੀ ਤੁਸੀਂ ਫੇਸਬੁੱਕ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਵੀਡੀਓ ਕਾਲਸ ਦੇ ਜ਼ਰੀਏ ਜਿਹੜੀ ਆਪਣੀ ਤੁਸੀਂ ਕੋਈ ਵੀ ਕੁਐਰੀ ਹੈ ਪੁੱਛ ਸਕਦੇ ਹੋ ਹਰ ਚੀਜ਼ ਦੀ ਜਾਣਕਾਰੀ ਤੁਹਾਨੂੰ ਕੈਨੇਡੀਅਨ ਇਮੀਗ੍ਰੇਸ਼ਨ ਜਿਹੜੇ ਸਾਡੇ ਲਾਇਰਸ ਨੇ ਇੱਥੋਂ ਦੇ ਕੰਸਲਟੈਂਟਸ ਨੇ ਉਹ ਜ਼ਿਆਦਾ ਬੈਟਰ ਤਰੀਕੇ ਨਾਲ ਪ੍ਰੋਵਾਈਡ ਕਰਵਾ ਸਕਦੇ ਨੇ ਉੱਪਰੋਂ ਦੀ ਗਵਰਨਮੈਂਟ ਦੇ ਅੰਡਰ ਜਿਹੜੇ ਇਹ ਆਲਰੇਡੀ ਗਵਰਨਮੈਂਟ ਦਾ ਸ਼ਿਕੰਜਾ ਹੁੰਦਾ ਹੈ ਕੋਈ ਵੀ ਚੀਜ਼ ਗਲਤ ਤੁਹਾਨੂੰ ਪ੍ਰੋਵਾਈਡ ਨਹੀਂ ਕਰਵਾ ਸਕਦੇ ਤੁਹਾਡੇ ਕੰਸੈਂਟ ਤੋਂ ਬਿਨਾਂ ਕੁਝ ਵੀ ਪੇਪਰਸ ਨਹੀਂ ਲਗਾ ਸਕਦੇ ਸੋ ਕੋਸ਼ਿਸ਼ ਕਰੋ ਕਿ ਸਭ ਤੋਂ ਪਹਿਲਾਂ ਤਾਂ ਇੱਕ ਜੈਨੂਇਨ ਕੰਸਲਟੈਂਟ ਨੂੰ ਹਾਇਰ ਕੀਤਾ ਜਾਵੇ ਐਂਡ ਸੈਕੰਡਲੀ ਗੱਲ ਥੋੜੀ ਜਿਹੀ ਹੈ ਕਿ ਬਹੁਤ ਕਈ ਵਾਰੀ ਏਦਾਂ ਆਉਂਦਾ ਹੈ ਕਿ ਕੋਈ ਕੈਨੇਡਾ ਵਿੱਚ ਆਉਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਇਹ ਕਿਹਾ ਜਾਂਦਾ ਹੈ ਇਹ ਆਪਸ਼ਨ ਦਿੱਤਾ ਜਾਂਦਾ ਕਿ ਚਾਹੇ ਉਹ ਟੈਂਪਰੇਰੀ ਸਟੇਟਸ ਦੇ ਉੱਤੇ ਹੈਗਾ ਹੈ ਕਿ ਰੈਫਿਊਜੀ ਕਲੇਮ ਕਰ ਦਿੱਤਾ ਜਾਵੇ ਸਭ ਤੋਂ ਬੈਟਰ ਆਪਸ਼ਨ ਹੈ ਕਿ ਇੱਥੇ ਪੀਆਰ ਲਈ ਜਾ ਸਕਦੀ ਹੈ ਇਹਦੇ ਬਾਰੇ ਕੀ ਕਹੋਗੇ ਜੀ ਸੋ ਫਸਟ ਆਫ ਆਲ ਮੈਂ ਇਹ ਕਹਿਣਾ ਚਾਹਾਂਗੀ ਕਿ ਕੋਈ ਵੀ ਪ੍ਰੋਫੈਸ਼ਨਲ ਚਾਹੇ ਉਹ ਲਾਅ ਸੁਸਾਇਟੀ ਦੇ ਮੈਂਬਰ ਹੋਣ ਔਰ ਹੀ ਔਰ ਸ਼ੀ ਇਜ਼ ਅ ਮੈਂਬਰ ਆਫ ਕੈਨੇਡੀਅਨ CICC ਉਹ ਕਦੇ ਵੀ ਇਹੋ ਜਿਹੀ ਸਲਾਹ ਫਸਟ ਇੰਸਟੈਂਸ ਤੇ ਕਦੇ ਨਹੀਂ ਦੇਣਗੇ ਕਿਉਂਕਿ ਰਿਫਿਊਜੀ ਕਲੇਮੈਂਟ ਜਿਹੜਾ ਆ ਉਹ ਇੱਕ ਅਜਿਹਾ ਆਪਸ਼ਨ ਨਹੀਂ ਹੈ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਓਕੇ ਪਰਮਨੈਂਟ ਰੈਜ਼ੀਡੈਂਸ ਦਾ ਆਹ ਪਾਥਵੇ ਨਹੀਂ ਵਰਕਆਊਟ ਹੋਇਆ ਦੂਸਰਾ ਪਾਥਵੇ ਨਹੀਂ ਵਰਕਆਊਟ ਹੋਇਆ ਹੁਣ ਅਸੀਂ ਰਿਫਿਊਜੀ ਕਲੇਮ ਫਾਈਲ ਕਰੀਏ ਰਿਫਿਊਜੀ ਕਲੇਮ ਬੇਸਿਕਲੀ ਉਸ ਗਰਾਊਂਡਸ ਤੇ ਫਾਈਲ ਕੀਤਾ ਜਾਂਦਾ ਹੈ ਜਦੋਂ ਇੱਕ ਜੈਨੂਇਨ ਫੀਅਰ ਆਫ ਪਰਸੀਕਿਊਸ਼ਨ ਹੁੰਦਾ ਹੈ ਕਿ ਜਿੱਥੇ ਤੁਹਾਨੂੰ ਆਪਣੀ ਲਾਈਫ ਇਨ ਡੇਂਜਰ ਲੱਗਦੀ ਆ ਆਪਣੀ ਹੋਮ ਕੰਟਰੀ ਦੇ ਵਿੱਚ ਕੋਈ ਉਹ ਰੀਜ਼ਨਸ ਕੁਝ ਵੀ ਹੋ ਸਕਦੇ ਨੇ ਤੁਹਾਨੂੰ ਗਵਰਨਮੈਂਟ ਤੋਂ ਕਿਸੇ ਹਿਸਾਬ ਦਾ ਖਤਰਾ ਆ ਔਰ ਕੁਝ ਹੋਰ ਵੀ ਗਰਾਊਂਡਸ ਹੋ ਸਕਦੇ ਨੇ ਪਰ ਜਦ ਤੁਸੀਂ ਇਸ ਚੀਜ਼ ਨੂੰ ਪ੍ਰੂਵ ਕਰਨ ਦੀ ਗੱਲ ਕਰਦੇ ਹੋ ਸੋ ਇਸ ਚੀਜ਼ ਨੂੰ ਪ੍ਰੂਵ ਕਰਨਾ ਇਟਸ ਵੇ ਮੋਰ ਡਿਫਿਕਲਟ ਜੇ ਤੁਸੀਂ ਕਿਤੇ ਵੀ ਇਹ ਗਰਾਊਂਡਸ ਤੁਹਾਡੇ ਕੋਲ ਪ੍ਰੂਵ ਕਰ ਨਹੀਂ ਪਾਏ ਤੇ ਯੂ ਵਿਲ ਐਂਡ ਅਪ
being declined. ਤੁਹਾਡਾ refugee claim ਜਿਹੜਾ ਆ it will be failed, it will be denied. ਐਂਡ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਤੁਹਾਡੇ ਕੋਲ ਇੱਕ ਅਪੀਲ ਦੇ ਚਾਂਸ ਤੋਂ ਬਾਅਦ ਯੂ ਕੈਨ ਗੋ ਟੂ ਦ ਫੈਡਰਲ ਕੋਰਟ, ਪਰ ਉਸ ਤੋਂ ਇਲਾਵਾ ਜਦ ਤੁਹਾਡੇ ਕੋਲ ਕੁਝ ਜੈਨੂਇਨ ਡਾਕੂਮੈਂਟਸ ਨਹੀਂ ਹੈਗੇ ਉਸ ਚੀਜ਼ ਨੂੰ ਪ੍ਰੂਵ ਕਰਨ ਨੂੰ, ਇਟਸ ਨੀਅਰ ਟੂ ਇੰਪੋਸੀਬਲ ਟੂ ਗੈਟ ਦ ਰਿਫਿਊਜੀ ਕਲੇਮ. ਸੋ ਮੇਰੀ ਸੁਜੈਸ਼ਨ ਇਸ ਕੇਸ ਦੇ ਵਿੱਚ ਇਹੀ ਰਹੇਗੀ ਕਿ there are 100 more pathways. ਸਭ ਆਪਸ਼ਨਸ ਐਕਸਪਲੋਰ ਕਰਨ ਤੋਂ ਬਾਅਦ ਜੇਕਰ ਸਾਡੇ ਕੋਲੇ ਲਾਸਟ ਆਪਸ਼ਨ ਰਹਿ ਵੀ ਜਾਵੇ, ਫਿਰ ਵੀ ਡੋਂਟ ਗੋ ਫॉर ਇਟ until and unless ਤੁਹਾਨੂੰ ਜੈਨੂਇਨ ਫੀਅਰ ਆ. what would be the consequences ਜੇਕਰ ਕੋਈ fake refugee claim ਵੱਲ ਨੂੰ ਜਾਂਦਾ ਹੈ ਤਾਂ? ਜੀ, ਸੋ ਤਰਨ ਜੀ, ਇਟਸ ਅ ਵੈਰੀ ਗੁੱਡ ਕੁਐਸਚਨ ਐਂਡ ਇਹਦਾ ਆਨਸਰ ਇਹ ਹੈ ਕਿ ਜਦ ਤੁਹਾਡਾ ਰਿਫਿਊਜੀ ਕਲੇਮ ਡਿਨਾਈ ਹੋ ਜਾਂਦਾ ਆ, ਉਸ ਤੋਂ ਬਾਅਦ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਐਕਸੈਪਟ ਫॉर ਲੀਵਿੰਗ ਕੈਨੇਡਾ. ਓਕੇ, ਸੋ ਚਾਹੇ ਜਦੋਂ ਤੁਸੀਂ ਰਿਫਿਊਜੀ ਕਲੇਮ ਫਾਈਲ ਕਰਦੇ ਹੋ, ਤੁਹਾਡੇ ਕੋਲ ਡਿਸਕਲੋਜ਼ਰ ਵਿਦ ਆਰਪੀਡੀ ਲਈ ਜਦੋਂ ਆਈ ਵੁੱਡ ਸੇ 15 ਡੇਜ਼ ਹੁੰਦੇ ਨੇ, ਉਹ ਡਿਸਕਲੋਜ਼ਰ ਦੇ ਵਿੱਚ ਇਹੀ ਮੈਂਬਰਸ ਨੂੰ ਤੁਸੀਂ ਦੱਸਣਾ ਹੁੰਦਾ ਕਿ ਮੇਰੀ ਤੁਹਾਡੀ ਨਰੇਸ਼ਨ ਕੀ ਹੈ ਐਂਡ ਉਹਦੇ ਨਾਲ ਸਪੋਰਟਿੰਗ ਐਵੀਡੈਂਸ ਦਿੱਤੇ ਜਾਂਦੇ ਆ. ਜਦੋਂ ਤੁਸੀਂ ਇਸ ਚੀਜ਼ ਨੂੰ ਕਿਤੇ ਵੀ ਇਹ ਪ੍ਰੂਵ ਨਹੀਂ ਕਰ ਪਾਉਂਦੇ ਕਿ ਸਾਨੂੰ ਇੱਕ ਜੈਨੂਇਨ ਫੀਅਰ ਆ, ਠੀਕ ਹੈ ਜੀ, ਫਿਰ ਉਸ ਪੁਆਇੰਟ ਦੇ ਉੱਤੇ ਤੁਹਾਡਾ ਰਿਫਿਊਜੀ ਕਲੇਮ ਡਿਨਾਈ ਕੀਤਾ ਜਾਂਦਾ ਆ. ਸੈਕੰਡ ਚਾਂਸ ਤੁਹਾਨੂੰ ਮਿਲਦਾ ਆ ਰੈਡ ਦੇ ਨਾਲ, ਜਿੱਥੇ ਕਿ ਤੁਹਾਨੂੰ ਅਪੀਲ ਫਾਈਲ ਕਰਨੀ ਪੈਂਦੀ ਆ. ਨੋਟਿਸ ਆਫ ਅਪੀਲ ਜਨਰਲੀ ਜਿੱਦਣ ਤੁਹਾਡਾ ਡਿਸੀਜਨ ਆ ਜਾਂਦਾ ਉਦੋਂ 15 ਡੇਜ਼ ਦੇ ਵਿੱਚ ਤੁਹਾਨੂੰ ਨੋਟਿਸ ਆਫ ਅਪੀਲ ਫਾਈਲ ਕਰਨਾ ਪੈਂਦਾ ਰੈਡ ਦੇ ਨਾਲ. ਉਹਦੇ ਵਿੱਚ ਤੁਸੀਂ ਕੋਈ ਐਡੀਸ਼ਨਲ ਐਵੀਡੈਂਸ ਪ੍ਰੋਵਾਈਡ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਪਹਿਲਾਂ ਲੈਟਸ ਸੇ ਕੋਈ ਐਵੀਡੈਂਸ ਮਿਸ ਕਰ ਦਿੱਤਾ, ਤੁਸੀਂ ਉਹ ਆਪਣੇ ਰੈਡ ਦੇ ਡਿਸਕਲੋਜ਼ਰ ਦੇ ਵਿੱਚ ਤੁਸੀਂ ਆਪਣੇ ਕਾਉਂਸਲ ਨੂੰ ਕਹਿ ਸਕਦੇ ਹੋ that could be added. ਹੁਣ ਜਦੋਂ ਉਹਦਾ ਵੀ ਡਿਸੀਜਨ ਰੈਂਡਰ ਹੋ ਗਿਆ ਨੈਗੇਟਿਵ, only one way to do is approaching federal court. ਪਰ ਫੈਡਰਲ ਕੋਰਟ ਨੂੰ ਵੀ ਅਪਰੋਚ ਕਰਨ ਦਾ ਤਦ ਹੀ ਫਾਇਦਾ ਆ ਜਦੋਂ ਕੋਈ ਉਹਦੇ ਵਿੱਚ ਵੀ ਦੇਖੋ ਬੇਸਿਕਲੀ ਇਹੀ ਗੱਲ ਹੈ ਕਿ ਤੁਹਾਡੇ ਫੇਵਰ ਦੇ ਵਿੱਚ ਕੇਸ ਤਦ ਹੀ ਜਾਏਗਾ ਜਦੋਂ ਕਿ ਫੈਡਰਲ ਕੋਰਟ ਨੂੰ ਵੀ ਕਿਤੇ ਨਾ ਕਿਤੇ ਇੱਕ ਪੁਆਇੰਟ ਤੇ ਲੱਗੇ ਕਿ ਮੈਂਬਰਸ ਨੇ ਆਪਣੀ ਜਦੋਂ ਉਹਨਾਂ ਨੇ ਡਿਸੀਜਨ ਰੈਂਡਰ ਕੀਤਾ ਉਹਨਾਂ ਨੇ ਕੋਈ ਪੁਆਇੰਟ ਮਿਸ ਕਰ ਦਿੱਤਾ ਐਂਡ ਦੇ ਮੇਡ ਐਨ ਐਰਰ. ਜਦ ਬੇਸਡ ਔਨ ਦ ਫੈਕਟਸ ਉਹਨਾਂ ਦਾ ਡਿਸੀਜਨ ਹੀ ਸਹੀ ਹੈ ਤੇ ਉਹਨੂੰ ਚੈਲੰਜ ਫੈਡਰਲ ਕੋਰਟ 'ਚ ਕਰਨਾ ਡੈਫੀਨੇਟਲੀ ਤੁਹਾਡੇ ਕੋਲ ਆਪਸ਼ਨ ਹੈ, ਬਟ ਉਹ ਕੋਈ ਗਾਰੰਟੀਡ ਨਹੀਂ ਹੈ ਕਿ ਤੁਹਾਨੂੰ ਡਿਸੀਜਨ ਪੋਜ਼ਿਟਿਵ ਆਏਗਾ. ਜੀ ਬਿਲਕੁਲ. ਸੋ ਜਿਵੇਂ ਤੁਸੀਂ ਅੱਜ ਕਾਫੀ ਸਾਨੂੰ ਵਧੀਆ ਜਾਣਕਾਰੀ ਦਿੱਤੀ ਹੈ, ਜਿਹੜੀ ਕਿ ਸਾਨੂੰ ਅੱਗੇ ਕਈ ਵਾਰੀ ਅਸੀਂ ਡਿਸਕਸ ਨਹੀਂ ਕਰ ਪਾਉਂਦੇ ਹੈਗੇ ਇਮੀਗ੍ਰੇਸ਼ਨ ਮੈਟਰ ਪ੍ਰੋਗਰਾਮ ਦੇ ਵਿੱਚ, ਪਰ ਅੱਜ ਕੋਸ਼ਿਸ਼ ਇਹੀ ਕੀਤੀ ਗਈ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਇਸ ਬਾਰੇ ਵਿੱਚ ਜਾਣਕਾਰੀ ਦਿੱਤੀ ਜਾ ਸਕੇ ਤਾਂ ਕਿ ਕੈਨੇਡਾ ਵਿੱਚ ਤੁਸੀਂ ਇੰਨੇ ਪੈਸੇ ਲਗਾ ਕੇ ਆਪਣਾ ਭਵਿੱਖ ਬਣਾਉਣ ਲਈ ਆਉਂਦੇ ਹੋ, ਤੁਹਾਡਾ ਭਵਿੱਖ ਵਧੀਆ ਬਣੇ, ਤੁਹਾਡੇ ਪੈਸੇ ਜਿਹੜੇ ਉਹ ਵੇਸਟ ਨਾ ਹੋਣ ਤੇ ਕੈਨੇਡਾ ਵਿੱਚੋਂ ਤੁਸੀਂ ਬੈਨ ਨਾ ਹੋਵੋ. ਇਹਦੇ ਨਾਲ ਥੋੜਾ ਜਿਹਾ ਵਿਜ਼ਟਰ ਵੀਜ਼ਾ ਦੇ ਬਾਰੇ ਵੀ ਗੱਲ ਕਰ ਲਈ. ਕਹਿੰਦੇ ਸੀ ਇਸ ਵਾਰੀ ਕੈਨੇਡਾ ਨੇ ਵਿਜ਼ਟਰ ਵੀਜ਼ਾ ਬਹੁਤ ਜਾਰੀ ਕਰਨੀ ਆ, ਪਰ ਕਿਵੇਂ ਲੱਗ ਰਿਹਾ, ਕਿੰਨਾ ਪ੍ਰੋਸੈਸ ਤੇਜ਼ ਹੋਇਆ ਵਾ, ਕਿੰਨਾ ਕਿਸ ਵਕਤ ਇਮੀਗ੍ਰੇਸ਼ਨ ਵਿਭਾਗ ਇਸ ਵੱਲ ਗਿਆ ਵਾ? ਜੀ, ਸੋ ਵਿਜ਼ਟਰ ਵੀਜ਼ਾ ਜਿਵੇਂ ਕਿ ਅਸੀਂ ਸਟੈਟਸ ਚੈੱਕ ਕਰੀਏ ਤੇ ਡੈਫੀਨੇਟਲੀ ਅਪਰੂਵਲ ਰੇਟ ਜਿਹੜਾ ਹੈ ਇਟ ਹੈਜ਼ ਗੋਨ ਅਪ. ਲਾਸਟ 2 years ਦੇ ਵਿੱਚ ਸਪੈਸ਼ਲੀ ਇਨ 2020 ਐਂਡ ਪੋਸਟ ਕੋਵਿਡ we have seen key refusal rate was way too high, but definitely it's improving in this year and we have more good news to share about it. As of now ਇੱਕ ਚੀਜ਼ ਦਾ ਮੈਂ ਸਭ ਨੂੰ ਕਹਾਂਗੀ ਕਿ ਤੁਸੀਂ ਧਿਆਨ ਰੱਖੋ, ਉਹ ਹੈਗਾ ਕਿ ਜਦੋਂ ਵੀ ਤੁਸੀਂ ਵਿਜ਼ਿਟਰ ਵੀਜ਼ਾ ਫਾਈਲ ਕਰਦੇ ਹੋ, ਇੱਕ strong ties to the home country ਇੱਕ ਇਹੋ ਜਿਹਾ ਪੁਆਇੰਟ ਹੁੰਦਾ ਆ ਜਿਹੜਾ ਕਿ ਆਫਿਸਰ ਨੇ ਦੇਖਣਾ ਹੁੰਦਾ ਹੈ, ਜਿਹਦੇ ਵਿੱਚ ਕਿ ਤੁਹਾਡਾ ਬੈਂਕ ਬੈਲੈਂਸ ਹੋ ਗਿਆ, ਤੁਹਾਡੀ ਪ੍ਰੋਪਰਟੀ ਇਵੈਲੂਏਸ਼ਨ ਪਲੱਸ ਤੁਹਾਡੇ ਹੋਮ ਕੰਟਰੀ ਦੇ ਵਿੱਚ ਫੈਮਿਲੀ ਮੈਂਬਰਸ, ਇਹ ਸਭ ਚੀਜ਼ਾਂ ਜਿਹੜੀਆਂ ਨੇ ਇਹ ਮੈਂਸ਼ਨ ਕਰਨੀਆਂ ਜ਼ਰੂਰੀ ਹੁੰਦੀਆਂ ਨੇ. ਸੋ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਮੋਸਟਲੀ ਏਜੰਟਸ ਇੰਡੀਆ ਦੇ ਵਿੱਚ ਕਈ ਵਾਰ ਇਸ ਪੁਆਇੰਟਸ ਨੂੰ ਜ਼ਿਆਦਾ ਤਰਜੀਹ ਨਹੀਂ ਦੇ ਪਾਉਂਦੇ, ਜਿਹਦਾ ਕਰਕੇ ਤੁਹਾਨੂੰ ਇੱਕ ਰਿਫਿਊਜ਼ਲ ਦਾ ਸਾਹਮਣਾ ਕੀਤਾ ਜਾਣਾ ਪੈ ਸਕਦਾ ਹੈ. ਦੂਸਰੀ ਗੱਲ, ਆਪਣੀ ਐਪਲੀਕੇਸ਼ਨ ਦੀ ਕਾਪੀ, ਆਪਣੇ ਵਿਜ਼ਟਰ ਐਪਲੀਕੇਸ਼ਨ ਦੀ ਜਦੋਂ ਤੁਸੀਂ ਫਾਈਲ ਲਗਾਉਂਦੇ ਹੋ, ਮੇਕ ਸ਼ੋਰ ਤੁਸੀਂ ਉਹਦੀ ਐਪਲੀਕੇਸ਼ਨ ਦੀ ਕਾਪੀ ਬਾਅਦ ਦੇ ਵਿੱਚ ਫॉर योर ਫਿਊਚਰ ਰੈਫਰੈਂਸ ਲਓ, ਕਿਉਂਕਿ I have seen it from my track record. I can tell you ਅਗਰ ਮੇਰੇ ਕੋਲ 10 ਐਪਲੀਕੈਂਟਸ ਆਉਂਦੇ ਨੇ ਜਦੋਂ ਫਿਊਚਰ ਦੇ ਵਿੱਚ ਕਦੇ LMIA ਬੇਸਡ ਵਰਕ ਪਰਮਿਟ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਇੱਥੇ ਇਮੀਗ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਸ ਪੁਆਇੰਟ ਦੇ ਉੱਤੇ ਉਹਨਾਂ ਕੋਲ ਕਦੇ ਆਪਣੀ ਐਪਲੀਕੇਸ਼ਨ ਦੀ ਕਾਪੀ ਨਾ ਹੋਣ ਕਰਕੇ ਉਹ 2 ਤੋਂ 3 ਮਹੀਨੇ ਦਾ ਡਿਲੇ ਹੋ ਜਾਂਦਾ, ਜਿਹਦੇ ਵਿੱਚ ਸਾਨੂੰ ATIP ਫਾਈਲ ਕਰਨੀ ਪੈ ਜਾਂਦੀ ਹੈ,
ਤੁਹਾਡੇ GCMS ਨੋਟਸ ਕਢਵਾਣੇ ਪੈ ਜਾਂਦੇ ਨੇ। ਸੋ ਮੇਕ ਸ਼ੋਰ ਉਹ ਐਪਲੀਕੇਸ਼ਨ ਹਮੇਸ਼ਾ ਹੈਂਡੀ ਰੱਖੋ ਆਪਣੇ ਫਿਊਚਰ ਰੈਫਰੈਂਸ ਲਈ। ਬਿਲਕੁਲ। ਤੇ ਸਾਡਾ ਸਮਾਂ ਹੁਣ ਇਜਾਜ਼ਤ ਲੈਣ ਵੱਲ ਅੱਗੇ ਵੱਧ ਰਿਹਾ। ਮੇਰੇ ਕੋਲ ਸਵਾਲ ਹਜੇ ਹੋਰ ਵੀ ਬਹੁਤ ਸਾਰੇ ਸੀਗੇ ਜਿਹੜੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਸੀ, ਪਰ ਸਮਾਂ ਇਜਾਜ਼ਤ ਲੈਣ ਦਾ ਅੱਗੇ ਵੱਧ ਰਿਹਾ ਵਾ। ਜਿਹੜੇ ਦਰਸ਼ਕ ਇਸ ਵਕਤ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹੁੰਦਾ ਹੈ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦਾ, ਕਦੋਂ, ਕਿਵੇਂ, ਕਿੱਥੇ ਕੰਟੈਕਟ ਕਰ ਸਕਦੇ ਨੇ? ਜੀ, ਸੋ ਸਾਡਾ ਮੇਰਾ ਆਫਿਸ ਲੋਕੇਸ਼ਨ ਇਟਸ ਯੂਨਿਟ 201 197 ਕਾਉਂਟੀ ਕੋਡ ਬੁਲੇਵਾਰਡ। ਤੁਸੀਂ ਕਦੇ ਵੀ ਮੈਨੂੰ ਰੀਚ ਆਊਟ ਕਰ ਸਕਦੇ ਹੋ at 6474658894 or please call me at 6399981992. We are just one call away. Thank you. ਥੈਂਕ ਯੂ ਸੋ ਮਚ ਸਾਡੇ ਪ੍ਰੋਗਰਾਮ 'ਚ ਆਉਣ ਲਈ। Thank you so much, Saranji. ਸੋ ਦੋਸਤੋ, ਇਸੇ ਸਾਡਾ ਪ੍ਰੋਗਰਾਮ ਇਮੀਗ੍ਰੇਸ਼ਨ ਮੈਟਰਸ। ਹੁਣ ਇਮੀਗ੍ਰੇਸ਼ਨ ਸੰਬੰਧੀ ਤੁਹਾਨੂੰ ਕੋਈ ਵੀ ਸਲਾਹ ਚਾਹੀਦੀ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਤਾਂ ਫੋਰਵੇ ਇਮੀਗ੍ਰੇਸ਼ਨ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਡਿਟੇਲਸ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਫਿਲਹਾਲ ਦਿਓ ਇਜਾਜ਼ਤ। ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ੍ਰੀ ਅਕਾਲ।